ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਡੇ ਲਈ ਆਪਾਂ ਡੀਲ ਲੈ ਕੇ ਆਏ ਆ ਵੋਲਟਸ ਕੰਪਨੀ ਦੀ 7 ਕਿਲੋ ਦੀ ਵਾਸ਼ਿੰਗ ਮਸ਼ੀਨ, ਜਿਸ ਨਾਲ ਆਪਾਂ 32 ਇੰਚੀ LED MI ਮਿਸ਼ਨ ਕੰਪਨੀ ਦੀ ਬਿਲਕੁਲ ਫ੍ਰੀ ਦੇਣ ਜਾ ਰਹੇ ਆ। ਜਿਹੜਾ ਵੀ ਮੇਰਾ ਵੀਰ ਜਾਂ ਭੈਣ ਵੋਲਟਸ ਕੰਪਨੀ ਦੀ ਵਾਸ਼ਿੰਗ ਮਸ਼ੀਨ ਬਾਏ ਕਰੂਗੀ ਉਹਨੂੰ 32 ਇੰਚੀ LED ਬਿਲਕੁਲ ਫ੍ਰੀ ਦਿੱਤੀ ਜਾਵੇਗੀ ਤੇ 32 ਇੰਚੀ LED ਦੇ ਨਾਲ ਇੱਕ ਕੂਪਨ ਵੀ ਬਿਲਕੁਲ ਫ੍ਰੀ ਦਿੱਤਾ ਜਾਵੇਗਾ, ਜਿਸ ਦੇ ਵਿੱਚੋਂ ਤੁਸੀਂ ਦੇਖ ਰੱਖ ਸਕਦੇ ਹੋ 5-6 ਇਨਾਮ ਹੈ ਜੋ ਸਕ੍ਰੈਚ ਕਰਨ ਤੇ ਨਾਲ ਦੀ ਨਾਲ ਦਿੱਤੇ ਜਾਣਗੇ। ਜਿਹੜੇ ਮੇਰੇ ਭਰਾ ਨੇ EMI ਤੇ ਲੈਣੀ ਹੈ ਮਸ਼ੀਨ, ਉਹ ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਲੈ ਕੇ ਪਹੁੰਚਣਾ ਕਿੱਥੇ? ਜਸਵਿੰਦਰ ਆਟੋ ਇਲੈਕਟ੍ਰੋਨਿਕਸ,